एवरीवन, सुखमनिंदर की जिंदगी फिर तो तुहाडा स्वागत है। पिछले दिन ही बहुत सारे नवे सबसक्राइबर जुड़े ने, उन्हों का तह दिलों धन्यवाद ते बहुत बहुत स्वागत। अज का जिहड़ा व्लॉग है स्पैशल व्लॉग है, जिहड़ा कि गुरु नानक देव यूनिवर्सिटी कॉलेज वेरका अमृतसर नाल संबंधित है। सो ये कॉलेज जिहड़ा है 2011 तो चल रहा है, तो बहुत घट फीसा होने करके विद्यार्थी अमृतसर शहर में इस कॉलेज को पहल दे रहे हैं दाखले वास्ते, पर कुछ समस्यावां पेश आ रही सी विद्यार्थियों। सो उन्हां दी सहूलत लई ये विशेष ब्लॉग जिहड़ा आ बनाया जा रहा है। विद्यार्थी जिहड़े आ उन्हां नूं कॉलेज लोकेट करन विच थोड़ी समस्या पेश आ रही सी, तां इस ब्लॉग राही उन्हां दी ये समस्या दूर की जाएगी। तो नाल ही क्योंकि वेरका कस्बे में कॉलेज के नेड़े सीवरेज का काम चल रहा है, इस करके जिहड़ियां सड़कां ने पुट्टियां हुई ने, तो जिहड़ा मेन रस्ता है वह रस्ता देख के कई विद्यार्थी मुड़ जाते, उन्होंने समझ नहीं सी लगती कि कॉलेज तक किवें पहुँचा जाए, तो उन्होंने एक अल्टरनेट रस्ता भी जिहड़ा आ वो दिखाया जाएगा ये। सो कॉलेज में पहुँचन के चार रस्ते ने, सो उन्हां विचों तीन जिहड़े रस्ते ने वो इस काम करके रुकावट हैगी है उन्हां विच, तां एक रस्ता जिहड़ा है उस रस्ते तुसीं कॉलेज पहुँच सकते हो। सो इस वेले मैं खड़ा हाँ वेरका चौंक विच, जिहड़ी रोड तुसीं सामने देख रहे हो ये आउंदी है बटाला रोड वल्लों। सो इत्थों असीं ये जिहड़ा फ्लाईओवर है वेरका चौंक के उपर, इस रस्ते राही इहदे उपर जाके मिलांगे। उस तो अगे मेरे नाल चलो, तुहानू सारा रस्ता क्लीयर हो जाएगा। हुण असीं इस रस्ते राही वेरका चौंक के उपर जिहड़ा फ्लाईओवर जा रहा है उस फ्लाईओवर ते पहुँचांगे। जिहड़ी रोड है ये फ्लाईओवर वाली रोड पर मर्ज हो जाती है। हुण असी अमृतसर का जिहड़ा बाईपास रोड है वो उत्ते चढ़ चुके हैं। ये जिहड़ा तुसी मेरे राइट हैंड साइड पर देख पा रहे हो गे ये अमृतसर विच जिहड़ी लोकल बस सर्विस है उहदा स्टैंड है। सो ये जिहड़ा बोर्ड्स आ रहे ने इन्हां उत्ते तुसी देख पा रहे होवोगे कि तीन रस्ते दिखाए गए ने, पठानकोट, बटाला अते जलंधर। सो असी अगों चल के लैफ्ट नूं टर्न लवांगे उस रस्ते ते जिहड़ा कि बटाला अते पठानकोट नूं जांदा है। जिहड़ी मेरे खब्बे पासे तुहानूं एक बिल्डिंग नज़र आ रही होएगी, ये बिल्डिंग जिहड़ी है वो DAV इंटरनेशनल स्कूल की है। जिहड़ा दूसरा रस्ता जाता है वो DAV इंटरनेशनल स्कूल के बिल्कुल सामने हो जाता है, पर उत्थे भी क्योंकि काम चल रहा है तो वहीकल जाना औखा है, पैदल जाया जा सकता है, टू व्हीलर शायद हुण पॉसिबल होवे क्योंकि काफ़ी काम जिहड़ा है वो कंप्लीट हो चुका है इस रोड पर। पिछे साइनबोर्ड पर दिते इशारे के अनुसार असी DAV इंटरनेशनल स्कूल के नेड़ों पठानकोट अते बटाले नूं जाने वाली बाईपास रोड पर मुड़ चुके हैं। जिहड़े विद्यार्थी अमृतसर गेट वाली साइड तो फ्लाईओवर चढ़ के आउणगे वो भी इस पॉइंट ते पहुँचणगे जिथों असी टर्न लैणा आ। DAV इंटरनेशनल स्कूल तो 40-50 मीटर की दूरी पर खब्बे पासे तुहानू आ बिल्डिंग नज़र आऊगी। ये बिल्डिंग जिहड़ी है वो एक पैलेस है, नवा बनिया है फेस्टिन पलायस। इस पैलेस दे बिल्कुल नाल नाल खब्बे बन्ने नूं जिहड़ी रोड जा रही है आपां उस रोड ते चलांगे।
ਸੋ ਹੁਣ ਅਸੀਂ ਕਾਲਜ ਦੇ ਅੰਦਰ ਦਾਖਲ ਹੋ ਚੁੱਕੇ ਹਾਂ ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਗ੍ਰੀਨ ਐਨਵਾਇਰਨਮੈਂਟ ਹੈ ਕਾਲਜ ਦਾ ਅਤੇ ਬੜਾ ਅੱਛਾ ਐਟਮੋਸਫੀਅਰ ਹੈ ਬੜੀਆਂ ਅੱਛੀਆਂ ਸਰਾਊਂਡਿੰਗਸ ਨੇ ਸਟੱਡੀ ਵਾਸਤੇ ਬੜਾ ਪੀਸਫੁਲ ਐਨਵਾਇਰਨਮੈਂਟ ਹੈ ਕਾਲਜ ਵਿੱਚ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਅੰਮ੍ਰਿਤਸਰ ਦੇ ਪ੍ਰਿੰਸੀਪਲ ਡਾਕਟਰ ਇਕਬਾਲ ਸਿੰਘ ਭੋਮਾ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਯੂਨੀਵਰਸਿਟੀ ਨੇ ਤੁਹਾਨੂੰ ਐਡੀਸ਼ਨਲ ਚਾਰਜ ਦਿੱਤਾ ਆ ਬਾਬਾ ਨਾਮਦੇਵ ਯੂਨੀਵਰਸਿਟੀ ਕਾਲਜ ਕਿਸ਼ਨਕੋਟ ਦਾ ਇਹ ਤਾਂ ਜੀ ਦੇਖੋ ਵੀਰ ਸਾਹਿਬ ਦੀ ਮਿਹਰਬਾਨੀ ਆ ਉਹਨਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟਾਇਆ ਉਹਨਾਂ ਨੂੰ ਲੱਗਿਆ ਕਿ ਮੈਂ ਕਰ ਸਕਦਾ ਇਸ ਕਰਕੇ ਉਹਨਾਂ ਨੇ ਮੈਨੂੰ ਉੱਥੇ ਦਾ ਵੀ ਐਡੀਸ਼ਨਲ ਚਾਰਜ ਦਿੱਤਾ ਉਮੀਦ ਆ ਕਿ ਚੰਗਾ ਕਰਾਂਗੇ ਕਿਉਂਕਿ ਕੋਸ਼ਿਸ਼ ਤਾਂ ਆਦਮੀ ਦੀ ਹੀ ਹੁੰਦੀ ਆ ਨਵਾਂ ਕਾਲਜ ਆ ਉੱਥੇ ਬਹੁਤ ਜ਼ਿਆਦਾ ਪੋਸੀਬਿਲਟੀਜ਼ ਨੇ ਜਿਹੜੀਆਂ ਐਕਸਪਲੋਰ ਕਰਨ ਦੀ ਲੋੜ ਆ ਉੱਥੇ ਵੀ ਵਧੀਆ ਵਧੀਆ ਕੋਰਸ ਲਿਆਂਦੇ ਜਾਣਗੇ ਉੱਥੇ ਵੀ ਵਧੀਆ ਵਧੀਆ ਕੰਮ ਕਰਕੇ ਅਤੇ ਉਮੀਦ ਆ ਕਿ ਉਹਨਾਂ ਦੇ ਵਿਸ਼ਵਾਸ ਨੂੰ ਵਿਸ਼ਵਾਸ 'ਤੇ ਪੂਰਾ ਉਤਰਾਂਗੇ ਇਸ ਗੱਲ ਦੇ ਲਈ ਮੈਂ ਉਹਨਾਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਅੰਮ੍ਰਿਤਸਰ ਦਾ ਇੱਕੋ ਇੱਕ ਕਾਲਜ ਹੈ ਜਿਹੜਾ ਕਿ ਕੋ ਐਜੂਕੇਸ਼ਨਲ ਹੈ ਅਤੇ ਜਿੱਥੋਂ ਦੀਆਂ ਫੀਸਾਂ ਸਭ ਤੋਂ ਘੱਟ ਨੇ ਜਿਸ ਕਰਕੇ ਨਵੇਂ ਦਾਖਲ ਹੋਣ ਵਾਲੇ ਵਿਦਿਆਰਥੀਆਂ ਦੀ ਪਹਿਲੀ ਚੋਣ ਬਣ ਚੁੱਕਾ ਇਹ ਕਾਲਜ ਪਰ ਪ੍ਰਿੰਸੀਪਲ ਸਾਹਿਬ ਵਿਦਿਆਰਥੀਆਂ ਦੇ ਮਨ ਵਿੱਚ ਕੁਝ ਸ਼ੰਕੇ ਨੇ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ ਇੱਕ ਤਾਂ ਕਿਉਂਕਿ ਕਾਲਜ ਦੇ ਸਾਹਮਣੇ ਜਿਹੜੀ ਰੋਡ ਹੈ ਉੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ ਜਿਸ ਕਰਕੇ ਕਾਲਜ ਤੱਕ ਪਹੁੰਚਣ ਵਿੱਚ ਵਿਦਿਆਰਥੀਆਂ ਨੂੰ ਮੁਸ਼ਕਲ ਪੇਸ਼ ਆਉਂਦੀ ਹੈ ਅਤੇ ਦੂਸਰਾ ਜਿਹੜਾ ਸ਼ੰਕਾ ਉਹਨਾਂ ਦੇ ਮਨ 'ਚ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਪਹੁੰਚਣਾ ਜਿਹੜਾ ਹੈ ਔਖਾ ਹੈ ਕਨਵੈਂਸ ਦੀ ਪ੍ਰੋਬਲਮ ਹੈਗੀ ਹੈ ਉਸ ਬਾਰੇ ਤੁਸੀਂ ਕੀ ਵਿਦਿਆਰਥੀਆਂ ਨੂੰ ਸੰਦੇਸ਼ ਦੇਣਾ ਚਾਹੋਗੇ ਜਿੱਥੋਂ ਤੱਕ ਸੜਕ ਦਾ ਸਵਾਲ ਆ ਉਹ ਸਾਡੀ ਹਾਇਰ ਅਥਾਰਟੀਜ਼ ਨਾਲ ਗੱਲ ਹੋ ਰਹੀ ਆ ਉਮੀਦ ਆ ਕਿ ਉਹ ਜਲਦੀ ਬਣ ਜਾਊਗੀ ਕਿਉਂਕਿ ਬਰਸਾਤਾਂ ਦੇ ਦਿਨ ਨੇ ਬਰਸਾਤਾਂ ਦੇ ਦਿਨਾਂ 'ਚ ਕਈ ਵਾਰੀ ਉਹਨਾਂ ਨੂੰ ਕੰਮ ਰੋਕਣਾ ਪੈਂਦਾ ਈਵਨ ਕਿ
ਮੇਰੀ ਗੱਲ ਮੇਅਰ ਸਾਹਿਬ ਨਾਲ ਵੀ ਹੋਈ ਆ, ਮੇਰੀ ਕੌਂਸਲਰਸ ਨਾਲ ਵੀ ਹੋਈ ਆ, ਕੌਂਸਲਰ ਮਗਰ ਲੱਗੇ ਨੇ। ਫਿਰ ਮੈਂ ਠੇਕੇਦਾਰ ਨਾਲ ਰੋਜ਼ ਇਨ ਟੱਚ ਰਹਿੰਦਾ, ਉਹ ਵੱਡੀ ਪੱਧਰ 'ਤੇ ਉਹਨਾਂ ਨੇ ਬੰਦੇ ਲਾਏ ਨੇ। ਉਮੀਦ ਆ ਕਿ ਉਹ ਕੰਮ ਜਿਹੜਾ ਇਹ 8 ਕੁ ਦਿਨ ਦੇ ਵਿੱਚ ਕੰਪਲੀਟ ਹੋ ਜੂਗਾ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟੋ ਘੱਟ ਜਿਹੜਾ DAV ਸਕੂਲ ਵੱਲੋਂ ਆ ਰਿਹਾ ਰਾਹ ਆ ਉਹਦੇ 'ਤੇ ਬੱਜਰੀ ਜਿਸ ਤਰ੍ਹਾਂ ਦੀ ਵੀ ਪਾਉਣੀ ਉਹਨਾਂ ਨੇ, ਜਿਹਦੇ ਨਾਲ ਵਹੀਕਲ ਸਾਡੇ ਫਸਣ ਨਾ, ਉਹ ਉਮੀਦ ਆ ਕਿ ਉਹ 1 ਹਫ਼ਤੇ ਦੇ ਵਿੱਚ ਅਸੀਂ ਉਹ ਰਾਹ ਚਾਲੂ ਸਮੂਥਲੀ ਕਰ ਲਵਾਂਗੇ। ਦੂਜੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਟਰਾਂਸਪੋਰਟ ਦੀ, ਟਰਾਂਸਪੋਰਟ ਪਹਿਲੀ ਗੱਲ ਤਾਂ ਇਹ ਹੈ ਕਿ ਬੱਚੇ ਬਹੁਤ ਸਾਰੇ ਜਿਹੜੇ ਨੇ ਉਹ ਆਪਣੇ ਵਹੀਕਲ ਲੈ ਕੇ ਆਉਂਦੇ ਨੇ। ਵਹੀਕਲ ਵਾਸਤੇ ਬਹੁਤ ਵਧੀਆ ਰੋਡਸ ਬਣੀਆਂ ਨੇ, ਸਾਰੇ ਪਾਸਿਆਂ ਤੋਂ ਕਨੈਕਟਡ ਆ, ਵੇਰਕੇ ਵੱਲੋਂ ਵੀ ਕਨੈਕਟਡ ਆ, GT ਰੋਡ ਵੱਲੋਂ ਵੀ ਕਨੈਕਟਡ ਆ। ਫਿਰ ਜਿਹੜੇ ਬੱਚੇ ਆਪਣੇ ਇੱਧਰੋਂ ਕੱਥੂ ਨੰਗਲ ਵਾਲੇ ਪਾਸਿਓਂ ਆਉਂਦੇ ਨੇ ਉਹਨਾਂ ਲਈ ਵੀ GT ਰੋਡ ਦੇ ਉੱਤੇ ਹੀ ਇੱਕ ਕੱਟ ਹੈਗਾ, ਉੱਥੋਂ ਬੱਚੇ ਆ ਜਾਂਦੇ ਨੇ। ਦੂਜਾ ਸਾਡੇ ਕੋਲ 3-wheeler ਜਿਹੜੇ ਨੇ ਉਹ ਜਦੋਂ ਕਾਲਜ ਲੱਗਦਾ ਤਾਂ ਉਦੋਂ 3-wheeler ਬੱਸ ਅੱਡੇ ਤੋਂ ਲਗਾਤਾਰ ਆਉਂਦੇ ਨੇ ਅਤੇ ਲਗਾਤਾਰ ਇੱਥੋਂ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਤੀਜਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਅਸੀਂ ਸਿਟੀ ਬੱਸ ਵਾਲੀ ਪ੍ਰਪੋਜ਼ਲ ਪਾਈ ਆ, ਜੇ ਸਾਡੀ ਉਹ ਕਾਮਯਾਬ ਹੋ ਗਈ ਤਾਂ ਸਾਡੀ ਸਿਟੀ ਬੱਸ ਵੀ ਜਿਹੜੀ ਆ ਉਹ ਵੀ ਚਾਲੂ ਹੋ ਜਾਵੇਗੀ ਅਤੇ ਉਹ ਕਾਲਜ ਦੇ ਮੂਹਰੇ ਜਾਂ ਕਾਲਜ ਦੀ ਮੇਨ ਰੋਡ ਦੇ ਉੱਤੇ ਉੱਥੋਂ ਤੱਕ ਅਸੀਂ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਧਿਕਾਰੀਆਂ ਨਾਲ ਸਾਡੀ ਗੱਲ ਚੱਲ ਰਹੀ ਆ, ਉਮੀਦ ਆ ਕਿ ਇਹ ਸਿਰੇ ਚੜ੍ਹ ਜਾਊਗੀ। ਇਸ ਕਰਕੇ ਟਰਾਂਸਪੋਰਟੇਸ਼ਨ ਦੀ ਜਿਹੜੀ ਪ੍ਰੋਬਲਮ ਹੈ ਉਹ ਅਸੀਂ ਵੱਡੇ ਪੱਧਰ 'ਤੇ ਹੱਲ ਕਰ ਰਹੇ ਹਾਂ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਕਿ ਬੱਚਿਆਂ ਲਈ ਕਈ ਵਾਰੀ ਪਹੁੰਚਣਾ ਮੁਸ਼ਕਲ ਹੋ ਜਾਂਦਾ। ਅਤੇ ਇਹ ਜਿਹੜਾ ਸਾਰਾ ਕੰਮ ਆ ਇਹਨੂੰ ਹੁੰਦਿਆਂ ਥੋੜ੍ਹਾ ਚਿਰ ਹੀ ਲੱਗੂਗਾ, ਮੈਨੂੰ ਲੱਗਦਾ ਕਿ ਇਸ ਸੈਸ਼ਨ ਤੋਂ ਅਸੀਂ ਇਹ ਸਾਰਾ ਕੁਛ ਕਰ ਲਵਾਂਗੇ। ਪ੍ਰਿੰਸੀਪਲ ਸਾਹਿਬ ਵਾਤਾਵਰਨ ਪ੍ਰੇਮੀ ਨੇ ਅਤੇ ਕਾਲਜ ਵਿੱਚ ਜਦੋਂ ਦਾ ਉਹਨਾਂ ਨੇ ਅਹੁਦਾ ਸੰਭਾਲਿਆ ਆ ਉਦੋਂ ਤੋਂ ਲੈ ਕੇ ਵੱਡੇ ਪੱਧਰ 'ਤੇ ਉਪਰਾਲੇ ਕੀਤੇ ਨੇ ਕਾਲਜ ਨੂੰ ਗ੍ਰੀਨ ਬਣਾਉਣ ਵਿੱਚ। ਬਾਕੀ ਉਹਨਾਂ ਨੇ ਕੀ ਐਫਰਟਸ ਕੀਤੇ ਨੇ ਅਤੇ ਅੱਗੇ ਉਹਨਾਂ ਦੇ ਕੀ ਪਲੈਨ ਨੇ ਉਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ। ਜਦੋਂ ਮੈਂ ਜੁਆਇਨ ਕੀਤਾ ਸੀ ਉਦੋਂ ਮੈਨੂੰ ਐਂ ਲੱਗਿਆ ਸੀ ਕਿ ਪਲਾਂਟਸ ਦੀ ਬਹੁਤ ਜ਼ਿਆਦਾ ਘਾਟ ਆ, ਈਵਨ ਕਿ ਜਿਹੜੀ ਸਾਡੀ ਪਾਰਕਿੰਗ ਆ ਉਹਦੇ ਵਿੱਚ ਕੋਈ ਪਲਾਂਟ ਨਹੀਂ ਹੈ। ਉਹਦੇ ਵਾਸਤੇ ਅਸੀਂ ਯੂਨੀਵਰਸਿਟੀ ਤੋਂ ਪਰਮਿਸ਼ਨ ਮੰਗੀ ਆ, ਜਿਸ ਦਿਨ ਪਰਮਿਸ਼ਨ ਮਿਲ ਗਈ ਅਸੀਂ ਵੱਡੇ ਬੂਟੇ ਲਾਵਾਂਗੇ ਤਾਂ ਕਿ ਸਾਡੇ ਜਿਹੜੇ ਵਹੀਕਲ ਨੇ ਉਹ ਗਰਮੀਆਂ ਦੇ ਵਿੱਚ ਛਾਵੇਂ ਖਲੋ ਸਕਣ। ਦੂਜਾ, ਜਦੋਂ ਮੈਂ ਆਇਆ ਸੀ ਉਦੋਂ ਸਟਾਫ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਉਹਨਾਂ ਨੇ ਰਲ ਕੇ ਆਪਣੇ ਕੋਲੋਂ ਪੈਸੇ ਪਾ ਕੇ ਲਗਭਗ 120 ਬੂਟੇ ਅਸ਼ੋਕਾ ਦੇ ਲਿਆਂਦੇ ਸੀ ਜਿਹੜੇ ਕਿ ਅਸੀਂ ਬਾਉਂਡਰੀ ਵਾਲ ਦੇ ਨਾਲ ਨਾਲ ਲਾਏ ਨੇ। ਬਾਕੀ ਪਿੱਛੇ ਜੇ ਅਸੀਂ 250 ਦੇ ਨੇੜੇ ਬੂਟੇ ਹੋਰ ਮੰਗਵਾਏ ਨੇ, ਉਹ ਅਸੀਂ ਆਪਣੇ ਪਾਰਕਾਂ ਨੂੰ ਹਰਿਆ ਭਰਿਆ ਬਣਾਉਣ ਦੇ ਲਈ, ਫੁੱਲਾਂ ਵਾਲਾ ਬਣਾਉਣ ਦੇ ਲਈ ਅਸੀਂ ਉਹਨਾਂ ਨੂੰ ਲਾ ਰਹੇ ਹਾਂ। ਉਮੀਦ ਆ ਕਿ ਉਹ ਸਾਨੂੰ ਇਸ ਸਰਦੀਆਂ ਦੇ ਵਿੱਚ ਖੂਬਸੂਰਤ ਮਾਹੌਲ ਵੇਖਣ ਨੂੰ ਮਿਲੇਗਾ ਅਤੇ ਬੱਚਿਆਂ ਦਾ ਵੀ ਮਨ ਟਹਿਕੇਗਾ ਅਤੇ ਜਿਹੜੇ ਬਾਹਰੋਂ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਇਹ ਚੰਗਾ ਲੱਗੇਗਾ। ਨਵੇਂ ਦਾਖਲ ਹੋਣ ਵਾਲੇ ਵਿਦਿਆਰਥੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਨਵੇਂ ਵਿਦਿਆਰਥੀ ਜਿਹੜੇ ਨੇ ਉਹ ਪਹਿਲੀ ਗੱਲ ਤਾਂ ਇਸ ਮਾਹੌਲ ਨਾਲ ਸਾਡੇ ਨਾਲ ਆ ਕੇ ਰਚ ਮਿਚ ਜਾਣਗੇ, ਉਮੀਦ ਹੈ ਇਸ ਗੱਲ ਦੀ। ਦੂਜਾ, ਸਾਡਾ ਕਾਲਜ ਕਿਉਂਕਿ ਕੌਂਸਟੀਚੁਐਂਟ ਕਾਲਜ ਆ, ਯੂਨੀਵਰਸਿਟੀ ਦਾ ਕਾਲਜ ਆ, ਸਿੱਧਾ ਯੂਨੀਵਰਸਿਟੀ ਦੇ ਪ੍ਰਬੰਧ ਅਧੀਨ ਆ, ਸਾਡੇ ਕੋਲ ਕੋਈ ਲੁਕਵੀਂ ਗੱਲ ਨਹੀਂ ਹੈ। ਸਾਡੀਆਂ ਫੀਸਾਂ ਸਾਰੇ ਸ਼ਹਿਰ ਦੇ ਕਾਲਜਾਂ ਨਾਲੋਂ ਘੱਟ ਨੇ, ਗੌਰਮੈਂਟ ਕਾਲਜ ਦੇ ਬਰਾਬਰ ਨੇ, ਅਤੇ ਇਸ ਕਰਕੇ ਉਹਨਾਂ ਨੂੰ ਬਿਨਾਂ ਕਿਸੇ ਝਿਜਕ ਦੇ ਇੱਧਰ ਆਉਣਾ ਚਾਹੀਦਾ। ਦੂਜਾ, ਸਾਡਾ ਸਟਾਫ ਬਹੁਤ ਮਿਹਨਤੀ ਆ, ਸਾਡੇ ਕੋਲ ਪੋਸਟ ਗ੍ਰੈਜੂਏਸ਼ਨ ਵੀ ਹੈ, ਅਸੀਂ ਵੱਡੀ ਪੱਧਰ 'ਤੇ ਹੋਰ ਕੋਰਸ ਵੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ SC ਸਟੂਡੈਂਟ ਜਿਹੜੇ ਨੇ ਸਾਡੇ ਉਹਨਾਂ ਨੂੰ ਅਸੀਂ ਫਰੀਸ਼ਿਪ ਦੇ ਰਹੇ ਹਾਂ। ਜਿਹੜੇ BC ਸਟੂਡੈਂਟ ਨੇ ਉਹਨਾਂ ਦੀ ਸਕੋਲਰਸ਼ਿਪ ਅਲੱਗ ਤੋਂ ਆ, ਬਾਕੀ ਜਿਹੜੇ ਹੋਣਹਾਰ ਵਿਦਿਆਰਥੀ ਨੇ ਉਹਨਾਂ ਲਈ ਵੱਖਰੇ ਵੱਖਰੇ ਸਕੋਲਰਸ਼ਿਪਸ ਨੇ ਜਿਹੜੇ ਸਮੇਂ ਸਮੇਂ 'ਤੇ ਅਸੀਂ ਅਨਾਊਂਸ ਕਰਦੇ ਰਹਿੰਦੇ ਹਾਂ ਅਤੇ ਵਿਦਿਆਰਥੀ ਉਹਨਾਂ ਦਾ ਲਾਭ ਉਠਾਉਂਦੇ ਨੇ। ਉਮੀਦ ਆ ਕਿ ਜਿਹੜੇ ਨਵੇਂ ਆਉਣ ਵਾਲੇ ਵਿਦਿਆਰਥੀ ਨੇ ਉਹ ਵੀ ਇਹਨਾਂ ਸਾਰੀਆਂ ਸਕੀਮਾਂ ਦਾ ਲਾਭ ਉਠਾ ਸਕਣਗੇ, ਇਸ ਗੱਲ ਲਈ ਮੈਂ ਪੂਰਾ ਉਹਨਾਂ ਨੂੰ ਵਿਸ਼ਵਾਸ ਵੀ ਦਵਾਉਣਾ। ਇਹਦੇ ਨਾਲ ਹੀ ਮੈਂ ਇੱਥੇ ਇੱਕ ਗੱਲ ਹੋਰ ਵੀ ਦੱਸਣੀ ਚਾਹੂੰਗਾ ਕਿ ਸਾਡੇ ਜਿਹੜੀਆਂ ਕਲਚਰਲ ਐਕਟੀਵਿਟੀਜ਼ ਨੇ ਜਿੰਨੀ ਵੀ ਤਰ੍ਹਾਂ ਦੀਆਂ ਯੂਨੀਵਰਸਿਟੀ ਕਰਾਉਂਦੀ ਆ ਅਸੀਂ ਸਾਰਿਆਂ 'ਚ ਪਾਰਟੀਸਪੇਟ ਕਰਦੇ ਹਾਂ। ਸਾਡੇ ਕੋਲ NSS ਵੀ ਹੈ, ਸਾਡੇ ਕੋਲ NCC ਵੀ ਹੈ,
ਯੂਥ ਯੂਥ ਵੈਲਫੇਅਰ ਡਿਪਾਰਟਮੈਂਟ ਜਿਹੜਾ ਉਹ ਸਾਡੇ ਟੀਚਰ ਬਹੁਤ ਬਾਖੂਬੀ ਸਾਂਭਦੇ ਨੇ, ਬੜੇ ਸੀਨੀਅਰ ਟੀਚਰ ਨੇ, ਅਤੇ ਉਮੀਦ ਆ ਕਿ ਬੱਚੇ ਜਿਹੜੇ ਟੈਲੈਂਟਡ ਨੇ ਉਹ ਵੀ ਇਸ ਕਾਲਜ ਵਿੱਚ ਆ ਕੇ ਐਡਮਿਸ਼ਨ ਲੈ ਕੇ ਇਹ ਇਹਨਾਂ ਸਾਰੀਆਂ ਗੱਲਾਂ ਦਾ ਫਾਇਦਾ ਉਠਾ ਸਕਦੇ ਨੇ। ਪ੍ਰਿੰਸੀਪਲ ਸਾਹਿਬ, ਕਾਲਜ ਸੰਬੰਧੀ ਸਾਡੇ ਦਰਸ਼ਕਾਂ ਨਾਲ ਵਡਮੁੱਲੀ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਇਹ ਗੱਲਾਂ ਬੱਚਿਆਂ ਤੱਕ ਪਹੁੰਚਾਈਆਂ ਨੇ, ਤੁਹਾਡਾ ਬਹੁਤ ਸ਼ੁਕਰੀਆ। ਇਹ ਨੇ ਕਾਲੇ ਦਫ਼ਤਰ ਦੇ ਇੰਚਾਰਜ ਮਿਸਟਰ ਰਘੂ ਸ਼ਰਮਾ, ਇਹਨਾਂ ਵੱਲੋਂ ਵਿਦਿਆਰਥੀਆਂ ਲਈ ਕੋਈ ਸੰਦੇਸ਼ ਹੈ ਜਿਹੜਾ ਆਪਣੇ ਮੂੰਹੋਂ ਤੁਹਾਨੂੰ ਦੱਸਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਕੰਸਟੀਟਿਊਂਟ ਕਾਲਜਾਂ ਦਾ ਦਾਖਲੇ ਦਾ ਪ੍ਰੋਸੈਸ ਜੋ ਕਿ ਸ਼ੁਰੂ ਕਰ ਦਿੱਤਾ ਗਿਆ ਹੈ। ਜਿਹੜੇ ਵੀ ਵਿਦਿਆਰਥੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਵਿੱਚ ਦਾਖਲਾ ਲੈਣ ਦੇ ਚਾਹਵਾਨ ਹਨ, ਉਹ ਵਿਦਿਆਰਥੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਐਡਮਿਸ਼ਨ ਪੋਰਟਲ ਜੋ ਕਿ ਐਪ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਇਸ 'ਤੇ ਜਾ ਕੇ ਤੁਸੀਂ ਲਾਸਟ ਸਟੈਪ 'ਤੇ ਐਡਮਿਸ਼ਨ ਇਨ ਦਾ ਕੰਸਟੀਟਿਊਂਟ ਯੂਨੀਵਰਸਿਟੀ ਕਾਲਜ 'ਤੇ ਕਲਿੱਕ ਕਰਕੇ ਆਪਣਾ ਰਜਿਸਟ੍ਰੇਸ਼ਨ ਕਰ ਸਕਦੇ ਹੋ। ਅਤੇ ਵਿਦਿਆਰਥੀਆਂ ਦੀ ਸਹੂਲਤ ਅਤੇ ਕੋਵਿਡ-19 ਨੂੰ ਮੁੱਖ ਰੱਖਦੇ ਹੋਏ ਯੂਨੀਵਰਸਿਟੀ ਵੱਲੋਂ ਫੀਸ ਪੇਮੈਂਟ ਦਾ ਪ੍ਰਬੰਧ ਖਾਸ ਤੌਰ 'ਤੇ ਔਨਲਾਈਨ ਅਤੇ ਨੈੱਟ ਬੈਂਕਿੰਗ ਰਾਹੀਂ ਕੀਤਾ ਗਿਆ ਹੈ, ਤਾਂ ਕਿ ਤੁਸੀਂ ਆਪਣੀ ਫੀਸ ਜਿਹੜੀ ਹੈ ਘਰ ਬਹਿ ਕੇ ਹੀ ਪੇ ਕਰ ਸਕਦੇ ਹੋ। ਰਜਿਸਟ੍ਰੇਸ਼ਨ ਅਤੇ ਦਾਖਲੇ ਵਿੱਚ ਜੇ ਕਿਸੇ ਵਿਦਿਆਰਥੀ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਕਾਲਜ ਦਫ਼ਤਰ ਦੇ ਨਾਲ ਸੰਪਰਕ ਕਰ ਸਕਦਾ ਹੈ। ਕਾਲਜ ਦੇ ਵੱਲੋਂ ਐਡਮਿਸ਼ਨ ਦੇ ਰਿਗਾਰਡਿੰਗ ਜਿਹੜੀ ਵੀ ਨੋਟੀਫਿਕੇਸ਼ਨ ਹੈ ਕਾਲਜ ਦੇ ਇੰਸਟਾਗ੍ਰਾਮ ਪੇਜ 'ਤੇ, ਫੇਸਬੁੱਕ ਪੇਜ 'ਤੇ ਸਮੇਂ ਸਮੇਂ 'ਤੇ ਪਾਈ ਜਾਂਦੀ ਹੈ। ਕਾਲਜ ਆਫਿਸ ਦੇ ਫੋਨ ਨੰਬਰ 9041904149 'ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ।